वाहिगुरु जी का खालसा, वाहिगुरु जी की फतेह। दास नूं सचखंड श्री हरिमंदर साहब दी मुख सेवादार दी सेवा मिली आ। मैं अपने आप नूं बड़भागा समझदा, इत्थे लखां ही संगतां दी आस्था जुड़ी आ। उस जगह ते जिहड़ी मुख सेवादार दी सेवा मिलनी बहुत वड्डे भागा दी निशानी आ। संगतां लखां दी गिनती दे विच आउंदी आ। संगतां दी सहूलत नूं मुख रखदे होए कुछ सानूं प्रबंधकी फैसले करने पैंदे ने, ते उहनां दे विच इक मुलाजम दी तब्दीली करनी इक उहनां दा हिस्सा। कल असीं दो मुलाजमां दी तब्दीली गुरद्वारा शहीदां साहिब विखे कीती आ। गुरद्वारा शहीदां साहिब विखे चुपहरे दे दिन होण करके संगतां दी जिहड़ी आवाजाई आ बहुत ज़्यादा। ਉਹ ਸੰਗਤਾਂ ਦੀ ਸਹੂਲਤ ਨੂੰ ਮੁੱਖ ਰੱਖਦੇ ਹੋਏ ਦੋ ਸੇਵਾਦਾਰਾਂ ਦੀ ਅਸੀਂ ਨੇ ਤਬਦੀਲੀ ਗੁਰਦੁਆਰਾ ਸ਼ਹੀਦਾਂ ਸਾਹਿਬ ਵਿਖੇ ਕੀਤੀ ਆ। ਅਤੇ ਕੁਝ ਅਖਬਾਰਾਂ ਦੇ ਵਿੱਚ ਅੱਜ ਉਹ ਤਬਦੀਲੀ ਨੂੰ ਜਿਹੜੀ ਕੱਲ੍ਹ ਇੱਕ NIA ਦੀ ਟੀਮ ਸ੍ਰੀ ਹਰਿਮੰਦਰ ਸਾਹਿਬ ਵਿਖੇ ਮੱਥਾ ਟੇਕਣ ਆਈ ਸੀਗੀ ਉਹਦੇ ਨਾਲ ਜੋੜਿਆ ਜਾ ਰਿਹਾ। ਇੱਕ ਸੀਨੀਅਰ ਅਕਾਲੀ ਆਗੂ ਅੰਮ੍ਰਿਤਸਰ ਤੋਂ ਵੀ ਉਹਦੇ ਸੰਬੰਧ ਦੇ ਵਿੱਚ ਬੋਲਦਾ। ਜਿਹੜੀਆਂ ਇਹ ਤਬਦੀਲੀਆਂ ਨੇ ਇਹ ਸਾਡੀਆਂ ਰੂਟੀਨ ਦੀਆਂ ਨੇ, ਪ੍ਰਬੰਧ ਨੂੰ ਮੁੱਖ ਰੱਖਦੇ ਹੋਏ ਕੀਤੀਆਂ ਗਈਆਂ ਨੇ। ਇਹ ਖਬਰਾਂ ਤੋਂ ਸਾਨੂੰ ਸੁਚੇਤ ਹੋਣਾ ਚਾਹੀਦਾ ਸੰਗਤ ਜੀ। ਅਜਿਹੀਆਂ ਜਿਹੜੀਆਂ ਤਬਦੀਲੀਆਂ ਨੇ ਸਾਡੇ ਇੱਕ ਪ੍ਰਬੰਧ ਦਾ ਹਿੱਸਾ, NIA ਦੀ ਟੀਮ ਨਾਲ ਜੋੜ ਕੇ ਇਹ ਅਜਿਹੇ ਖਬਰਾਂ ਨਹੀਂ ਦੇਖਣੀਆਂ ਚਾਹੀਦੀਆਂ। ਸੋ ਮੈਂ ਸੰਗਤ ਨੂੰ ਬੇਨਤੀ ਕਰਦਾ ਕਿ ਸੰਗਤ ਦੀ ਸਹੂਲਤ ਵਾਸਤੇ ਸਾਨੂੰ ਕਈ ਪ੍ਰਬੰਧਕੀ ਫੈਸਲੇ ਲੈਣੇ ਪੈਂਦੇ ਨੇ। ਸੋ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਮੁੱਖ ਸੇਵਾਦਾਰ ਦੀ ਸੇਵਾ ਮਿਲੀ ਆ। ਮੈਂ ਆਪਣੇ ਆਪ ਨੂੰ ਬੜਭਾਗਾ ਸਮਝਦਾ, ਇੱਥੇ ਲੱਖਾਂ ਹੀ ਸੰਗਤਾਂ ਦੀ ਆਸਥਾ ਜੁੜੀ ਆ। ਉਸ ਜਗ੍ਹਾ 'ਤੇ ਜਿਹੜੀ ਮੁੱਖ ਸੇਵਾਦਾਰ ਦੀ ਸੇਵਾ ਮਿਲਣੀ ਬਹੁਤ ਵੱਡੇ ਭਾਗਾਂ ਦੀ ਨਿਸ਼ਾਨੀ ਆ। ਸੰਗਤਾਂ ਲੱਖਾਂ ਦੀ ਗਿਣਤੀ ਦੇ ਵਿੱਚ ਆਉਂਦੀ ਆ। ਸੰਗਤਾਂ ਦੀ ਸਹੂਲਤ ਨੂੰ ਮੁੱਖ ਰੱਖਦੇ ਹੋਏ ਕੁਝ ਸਾਨੂੰ ਪ੍ਰਬੰਧਕੀ ਫੈਸਲੇ ਕਰਨੇ ਪੈਂਦੇ ਨੇ, ਅਤੇ ਉਹਨਾਂ ਦੇ ਵਿੱਚ ਇੱਕ ਮੁਲਾਜ਼ਮ ਦੀ ਤਬਦੀਲੀ ਕਰਨੀ ਇੱਕ ਉਹਨਾਂ ਦਾ ਹਿੱਸਾ। ਕੱਲ੍ਹ ਅਸੀਂ ਦੋ ਮੁਲਾਜ਼ਮਾਂ ਦੀ ਤਬਦੀਲੀ ਗੁਰਦੁਆਰਾ ਸ਼ਹੀਦਾਂ ਸਾਹਿਬ ਵਿਖੇ ਕੀਤੀ ਆ। ਗੁਰਦੁਆਰਾ ਸ਼ਹੀਦਾਂ ਸਾਹਿਬ ਵਿਖੇ ਚੁਪਹਿਰੇ ਦੇ ਦਿਨ ਹੋਣ ਕਰਕੇ ਸੰਗਤਾਂ ਦੀ ਜਿਹੜੀ ਆਵਾਜਾਈ ਹੈ ਬਹੁਤ ਜ਼ਿਆਦਾ। ਉਹ ਸੰਗਤਾਂ ਦੀ ਸਹੂਲਤ ਨੂੰ ਮੁੱਖ ਰੱਖਦੇ ਹੋਏ ਦੋ ਸੇਵਾਦਾਰਾਂ ਦੀ ਅਸੀਂ ਨੇ ਤਬਦੀਲੀ ਗੁਰਦੁਆਰਾ ਸ਼ਹੀਦਾਂ ਸਾਹਿਬ ਵਿਖੇ ਕੀਤੀ ਆ। ਅਤੇ ਕੁਝ ਅਖਬਾਰਾਂ ਦੇ ਵਿੱਚ ਅੱਜ ਉਹ ਤਬਦੀਲੀ ਨੂੰ ਜਿਹੜੀ ਕੱਲ੍ਹ ਇੱਕ NIA ਦੀ ਟੀਮ ਸ੍ਰੀ ਹਰਿਮੰਦਰ ਸਾਹਿਬ ਵਿਖੇ ਮੱਥਾ ਟੇਕਣ ਆਈ ਸੀਗੀ ਉਹਦੇ ਨਾਲ ਜੋੜਿਆ ਜਾ ਰਿਹਾ। ਇੱਕ ਸੀਨੀਅਰ ਅਕਾਲੀ ਆਗੂ ਅੰਮ੍ਰਿਤਸਰ ਤੋਂ ਵੀ ਉਹਦੇ ਸੰਬੰਧ ਦੇ ਵਿੱਚ ਬੋਲਦਾ। ਜਿਹੜੀਆਂ ਇਹ ਤਬਦੀਲੀਆਂ ਨੇ ਇਹ ਸਾਡੀਆਂ ਰੂਟੀਨ ਦੀਆਂ ਨੇ, ਪ੍ਰਬੰਧ ਨੂੰ ਮੁੱਖ ਰੱਖਦੇ ਹੋਏ ਕੀਤੀਆਂ ਗਈਆਂ ਨੇ। ਇਹ ਖਬਰਾਂ ਤੋਂ ਸਾਨੂੰ ਸੁਚੇਤ ਹੋਣਾ ਚਾਹੀਦਾ ਸੰਗਤ ਜੀ। ਅਜਿਹੀਆਂ ਜਿਹੜੀਆਂ ਤਬਦੀਲੀਆਂ ਨੇ ਸਾਡੇ ਇੱਕ ਪ੍ਰਬੰਧ ਦਾ ਹਿੱਸਾ, NIA ਦੀ ਟੀਮ ਨਾਲ ਜੋੜ ਕੇ ਇਹ ਅਜਿਹੇ ਖਬਰਾਂ ਨਹੀਂ ਦੇਖਣੀਆਂ ਚਾਹੀਦੀਆਂ। ਸੋ ਮੈਂ ਸੰਗਤ ਨੂੰ ਬੇਨਤੀ ਕਰਦਾ ਕਿ ਸੰਗਤ ਦੀ ਸਹੂਲਤ ਵਾਸਤੇ ਸਾਨੂੰ ਕਈ ਪ੍ਰਬੰਧਕੀ ਫੈਸਲੇ ਲੈਣੇ ਪੈਂਦੇ ਨੇ। ਸੋ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।